वाहेगुरु जी का खालसा, वाहेगुरु जी की फतेह। सिख इतिहास के जो वरके फरोली दे तो कोई भी पन्ना अजिहा नहीं है जिस उत्ते खून के छिट्टे ना हो। कोई कोई पन्ना, कोई कोई पत्रा सिख इतिहास का लहू के नाल पूरी तरह गुड़च होया भिजिया होया भी मिलता है। 13 पौ का दिन सिख इतिहास के अंदर बड़ा अहम रखता है। केवल सिख इतिहास ही नहीं बल्कि दुनिया के विच बड़ा अहम दिन है, क्योंकि इस दिन सरहंद की धरती के उत्ते धन गुरु गोबिंद सिंह पातशाह जी के लखते जिगर छोटे साहबजादे साहबजादा बाबा जोरा सिंह जी, साहबजादा बाबा फतेह सिंह जी नू वक्त की हकूमत ने नीहां दे विच चिण के शहीद किया। और इसी दिन ही माता गुजरी जी ने शहादत इस धरती दे उत्ते दित्ती, जिन्हां नू सिख इतिहास बहुत श्रद्धा भाव दे नाल याद करदा है। साहबजादियां दी शहादत संसार दे विच अदुत्ती ते लासानी शहादत है। ये शहादत सानू जिंदगी जीण दी प्रेरणा दिंदी है। ये शहादत सानू जोश दे नाल लड़ना सिखाउंदी है। ये शहादत सानू धीरज भी दिंदी है। ये शहादत सानू हौसले भी दिंदी है। सरहंद दा सूबा बड़ा ही मजबूत शक्तिशाली सूबा सी भारत दे सारे सूबयां दे नालों, ते इहदा सूबेदार सी सूबेदार वजीर खान, जिन्हों असीं नफरत दे नाल वजीदा कहने। उसने धन गुरु गोबिंद सिंह पातशाह दे इन्हां छोटे साहबजादियां नूं शहीद कीता, ते शहीद करन तों पहलां इन्हां नूं लालच दे नाल डर दे नाल मुसलमान बनन दे लई मजबूर कीता। तन सन वो छोटे छोटे साहबजादे जिन्हां ने ना सूबेदार दा लालच प्रवान कीता ते ना ही सूबेदार वल्लों दित्ते गए भै नूं जिहड़ा सी वो प्रवान कीता। अज साढ़े नौजवानों नूं भी ये शहादतां जिहड़ियां ने वड्डी सीध दिंदियां ने, क्योंकि इन्हां साहबजादियां ने धर्म नहीं हारिया, सिखी सिदक नूं केसां सवासां दे संग जिहड़ा सी वो नभाया। अर्त सर्द दिन सी, बहुत ज़्यादा सर्दी सी, बहुत ज़्यादा ठंड सी। 13 पौ दे दिन अज भी आप देख सकते हैं कि किन्नी ठंड है, ते कहा जाता है कि पुराने वेलों के जिहड़ी सर्दी सी वो इस तो ज़्यादा पैंदी सी। तो अज के दिन 13 पौ नूं अर्त सर्द बहुत वड्डा जिहड़ा है वो खौफनाक, दर्दनाक, हौलनाक इस धरती दे उत्ते साका वरते है। छोटियां जिन्ना ने पर साका बहुत वड्डा है। माता गुजर कौर जी जिन्हों इतिहास माता गुजरी जी कह के याद करता है, उन्हां दी बड़ी वड्डी देन है। उन्होंने अपने पोतरिया नूं इस लायक बनाया, धर्म की अहमियत समझाई कि पुत्रो धर्म जिहड़ा है, अपना अकीदा जिहड़ा है, अपना विश्वास जिहड़ा है, इस सरमौर है, ते इस नूं कायम रखना ते इस ते कायम रहना ये साडा फर्ज है। दुनियावी चीज़ां, दुनियावी पदार्थ आउंदे ने जांदे ने, पर दादी दी दित्ती गुड़ती सी जिहड़ी साहबजादियां दे अंदर कुट कुट के सिक्ख्या दे रूप दे विच भरी होई सी, और साहबजादियां ने सूबेदार वजीदे नूं ठोक वजा के आख्या कि जे मुसलमान बन के भी मरना है तो फिर क्यों ना असीं अपने धर्म दे विच परपक रहिए। साढ़े दादे ने महान शहादत दित्ती है दिल्ली दे चांदनी चौक दे विच, तो असीं क्यों ना शहादत दईए, असीं क्यों ना अपने धर्म नूं अपने कलेजे ला के अपने गल ला के रखिए।
ਇਹ ਸੰਸਾਰੀ ਪਦਾਰਥ ਆਉਣੇ ਜਾਣੇ ਨੇ ਆਉਂਦੇ ਜਾਂਦੇ ਨੇ ਇਹਨਾਂ ਦੀ ਸਾਡੇ ਲਈ ਕੋਈ ਅਹਿਮੀਅਤ ਨਹੀਂ ਹੈ। ਐਸਾ ਕਿਰਦਾਰ ਬੁਲੰਦ ਸੀ ਸਾਹਿਬਜ਼ਾਦਿਆਂ ਦਾ। ਅੱਜ ਸਾਡੇ ਨੌਜਵਾਨਾਂ ਦੇ ਰੋਲ ਮਾਡਲ ਸਾਡੇ ਸਾਹਿਬਜ਼ਾਦੇ ਹੋਣੇ ਚਾਹੀਦੇ ਨੇ, ਪੰਜ ਭੌਤਿਕ ਤਨ ਦੇ ਵਿੱਚ, ਜਿਨ੍ਹਾਂ ਦੀ ਉਮਰ ਬੇਸ਼ੱਕ ਭਾਵੇਂ ਥੋੜ੍ਹੀ ਸੀ ਪਰ ਲੇਕਿਨ ਉਹਨਾਂ ਦੇ ਹੌਸਲੇ ਅਸਮਾਨਾਂ ਤੋਂ ਵੀ ਵੱਡੇ ਸਨ, ਸਮੁੰਦਰਾਂ ਤੋਂ ਵੀ ਡੂੰਘੇ ਸਨ। ਇਹ ਸਾਡੇ ਰੋਲ ਮਾਡਲ ਜਿਹੜੇ ਆ ਉਹ ਹੋਣੇ ਚਾਹੀਦੇ ਨੇ ਸਾਡੇ ਬੱਚਿਆਂ ਦੇ, ਸਾਡੇ ਨੌਜਵਾਨਾਂ ਦੇ। ਜੇ ਅਸੀਂ ਸੰਸਾਰ ਦੇ ਅੰਦਰ ਇੱਕ ਉੱਚ ਮੁਕਾਮ ਹਾਸਲ ਕਰਨਾ, ਸੰਸਾਰ ਦੇ ਅੰਦਰ ਇੱਕ ਵੱਡਾ ਮੁਕਾਮ ਹਾਸਲ ਕਰਨਾ, ਤਾਂ ਸਾਨੂੰ ਰੋਲ ਮਾਡਲ ਆਪਣੇ ਇਹਨਾਂ ਸਾਹਿਬਜ਼ਾਦਿਆਂ ਨੂੰ ਪ੍ਰਵਾਨ ਕਰਨਾ ਪਏਗਾ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਇਹ ਸਾਡੇ ਰੋਲ ਮਾਡਲ ਨੇ, ਇਹ ਸਾਡੇ ਬਾਬੇ ਨੇ। ਇਹਨਾਂ ਬਾਬਿਆਂ ਦੀਆਂ ਕਹਾਣੀਆਂ ਸਾਨੂੰ ਜਿਉਂਦੇ ਰੱਖਦੀਆਂ ਨੇ, ਇਹਨਾਂ ਬਾਬਿਆਂ ਦੀਆਂ ਕਹਾਣੀਆਂ ਤੋਂ ਸੇਧ ਲੈਣ ਦੀ ਜ਼ਰੂਰਤ ਹੈ। ਅੱਜ ਸਾਡੇ ਸਮਾਜ ਦੇ ਅੰਦਰ, ਬਾਕੀ ਦੁਨੀਆ ਦੀ ਗੱਲ ਛੱਡੀਏ, ਸਾਡੇ ਸਿੱਖ ਸਮਾਜ ਦੇ ਅੰਦਰ ਅਫਰਾ ਤਫਰੀ ਦਾ ਆਲਮ ਹੈ, ਅਫਰਾ ਤਫਰੀ ਦਾ ਮਾਹੌਲ ਹੈ। ਇਸ ਅਫਰਾ ਤਫਰੀ ਦੇ ਮਾਹੌਲ ਦੇ ਵਿੱਚੋਂ ਸਕੂਨ ਅਸੀਂ ਲੈ ਸਕਦੇ ਹਾਂ ਜੇ ਅਸੀਂ ਸੇਧ ਆਪਣੇ ਸਿੱਖ ਇਤਿਹਾਸ ਤੋਂ ਲਾਂਗੇ, ਜੇ ਅਸੀਂ ਸੇਧ ਗੁਰਬਾਣੀ ਤੋਂ ਲਾਂਗੇ, ਤਾਂ ਅਸੀਂ ਬੁਲੰਦੀਆਂ ਛੂਹਾਂਗੇ। ਕਿਉਂਕਿ ਗੁਰਬਾਣੀ ਸਾਨੂੰ ਬੁਲੰਦੀਆਂ ਵੱਲ ਲੈ ਜਾਂਦੀ ਹੈ, ਸਾਡਾ ਸਿੱਖ ਇਤਿਹਾਸ ਸਾਨੂੰ ਅਸਮਾਨਾਂ ਦੀਆਂ ਟੀਸੀਆਂ ਤੱਕ ਲੈ ਪਹੁੰਚਦਾ ਜੇ ਅਸੀਂ ਇਹਨੂੰ ਆਪਣੇ ਮਨਾਂ 'ਚ ਯਾਦ ਰੱਖਾਂਗੇ ਅਤੇ ਇਤਿਹਾਸ ਤੋਂ ਪ੍ਰੇਰਨਾ ਲਾਂਗੇ। ਲਹੂ ਭਿੱਜਿਆ ਸਾਡਾ ਇਤਿਹਾਸ ਹੈ। ਪੰਜਾਬ ਦੇ ਅੰਦਰ ਪੰਜ ਦਰਿਆ ਵਗਦੇ ਨੇ, ਜਿਨ੍ਹਾਂ ਪੰਜ ਦਰਿਆਵਾਂ ਦੇ ਵਿੱਚ ਪਾਣੀ ਵਗਦਾ ਹੈ, ਇਹਨਾਂ ਸਿੱਖ ਇਤਿਹਾਸ ਦੇ ਅੰਦਰ ਸਾਡੇ ਸ਼ਹੀਦਾਂ ਨੇ, ਸਾਡੇ ਬਾਬਿਆਂ ਨੇ, ਸਾਡੇ ਬਜ਼ੁਰਗਿਆਂ ਨੇ ਲਹੂ ਵਗਾਇਆ। ਇਹ ਮਾਣ ਕਰਨ ਵਾਲਾ ਇਤਿਹਾਸ ਹੈ। ਅੱਜ 13 ਪੋਹ ਦਾ ਦਿਨ ਸਾਡੇ ਵਾਸਤੇ ਸੋਗ ਦਾ ਦਿਨ ਨਹੀਂ ਹੈ, ਸਾਡੇ ਵਾਸਤੇ ਗੌਰਵ ਦਾ ਦਿਨ ਹੈ। ਸਾਨੂੰ ਹੌਸਲੇ ਬੁਲੰਦ ਰੱਖਣੇ ਚਾਹੀਦੇ ਨੇ, ਸਾਨੂੰ ਜੋਸ਼ ਦੇ ਨਾਲ ਲੜਨਾ ਚਾਹੀਦਾ, ਸੰਘਰਸ਼ਸ਼ੀਲ ਹੋਣਾ ਚਾਹੀਦਾ, ਫਿਰ ਹੀ ਅਸੀਂ ਇਸ ਸੰਸਾਰ ਦੇ ਅੰਦਰ ਲੋਕ ਵੀ ਸੁਖੀ ਕਰ ਸਕਾਂਗੇ ਅਤੇ ਆਪਣਾ ਪਰਲੋਕ ਵੀ ਸੁਹੇਲਾ ਕਰ ਸਕਾਂਗੇ। ਠੀਕ ਹੈ, ਇਸ ਜੋੜ ਮੇਲੇ ਨੂੰ ਮਨਾਉਣ ਵਾਸਤੇ ਲੱਖਾਂ ਦੀ ਗਿਣਤੀ ਦੇ ਵਿੱਚ ਅਸੀਂ ਇਕੱਠੇ ਹੁੰਦੇ ਹਾਂ, ਹੋਣਾ ਵੀ ਚਾਹੀਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ, ਨਮਨ ਕਰਨਾ ਚਾਹੀਦਾ, ਪਰ ਜਿਸ ਧਰਮ ਲਈ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਜਿਸ ਪਰੰਪਰਾ, ਜਿਸ ਮਰਿਆਦਾ ਲਈ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਉਸ ਮਰਿਆਦਾ ਅਤੇ ਉਹਨਾਂ ਪਰੰਪਰਾਵਾਂ 'ਤੇ ਪਹਿਰਾ ਦੇਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਇਸ ਜ਼ਿੰਮੇਵਾਰੀ ਨੂੰ ਵੀ ਬਾਖੂਬੀ ਨਿਭਾਈਏ, ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਜੂੜੇ ਰੱਖੀਏ, ਬੱਚਿਆਂ ਦੇ ਕੇਸ ਕਤਲ ਨਾ ਹੋਣ ਦਈਏ। ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦਾ ਯਤਨ ਕਰੀਏ, ਨੌਜਵਾਨਾਂ ਨੂੰ ਨਸ਼ਿਆਂ ਦੀ ਗ੍ਰਿਫਤ ਵਿੱਚ ਨਾ ਪੈਣ ਦਈਏ। ਸਾਡਾ ਇਹ ਮਹਾਨ ਸ਼ਹੀਦਾਂ ਦੇ ਦਿਨ ਦੇ ਉੱਤੇ ਆ ਕੇ ਸ਼ਹੀਦਾਂ ਨੂੰ ਨਮਨ ਕਰਨ ਦਾ ਮਕਸਦ ਜਿਹੜਾ ਹੈ ਉਹ ਤਾਂ ਪੂਰਾ ਹੋਣਾ। ਅਸੀਂ ਸਾਬਤ ਸੂਰਤ ਹੋ ਕੇ ਸੰਸਾਰ ਦੇ ਵਿੱਚ ਵਿਚਰੀਏ, ਸਾਬਤ ਸੂਰਤ ਹੋ ਕੇ ਸੰਸਾਰ ਦੇ ਵਿੱਚ ਰਹੀਏ, ਕਿਉਂਕਿ ਸਾਬਤ ਸੂਰਤ ਰਹਿਣਾ ਅਤੇ ਹੋਣਾ ਇਹ ਸਾਡੀ ਪਹਿਚਾਣ ਹੈ, ਸਿੱਖ ਦੀ ਪਹਿਚਾਣ ਹੈ, ਅਤੇ ਸਾਡੀ ਪਹਿਚਾਣ ਖਤਮ ਨਹੀਂ ਹੋਣੀ ਚਾਹੀਦੀ। ਜੇ ਸਾਡੀ ਪਹਿਚਾਣ ਖਤਮ ਹੋ ਗਈ, ਅਸੀਂ ਖਤਮ ਹੋ ਗਏ। ਸਾਹਿਬਜ਼ਾਦਿਆਂ ਨੇ ਪਹਿਚਾਣ ਦੇ ਲਈ, ਸਾਹਿਬਜ਼ਾਦਿਆਂ ਨੇ ਅਣਖ ਦੇ ਲਈ, ਸਾਹਿਬਜ਼ਾਦਿਆਂ ਨੇ ਪਰੰਪਰਾ ਮਰਿਆਦਾ ਦੇ ਲਈ, ਸਾਹਿਬਜ਼ਾਦਿਆਂ ਨੇ ਆਪਣੇ ਧਰਮ ਦੇ ਲਈ ਕੁਰਬਾਨੀ ਕੀਤੀ ਹੈ, ਅਤੇ ਸਾਨੂੰ ਉਹਨਾਂ ਪਰੰਪਰਾਵਾਂ ਅਤੇ ਮਰਿਆਦਾਵਾਂ ਦੀ ਰਾਖੀ ਕਰਨੀ ਚਾਹੀਦੀ ਹੈ, ਉਹਨਾਂ 'ਤੇ ਪਹਿਰਾ ਦੇਣਾ ਚਾਹੀਦਾ ਔਰ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਧਾਰਨਾ ਚਾਹੀਦਾ ਹੈ। ਵਚਨਬੱਧਤਾ ਦੇ ਨਾਲ ਸਾਨੂੰ ਜਿਹੜਾ ਹੈ ਇਹਨਾਂ ਪਰੰਪਰਾਵਾਂ ਮਰਿਆਦਾਵਾਂ ਦੇ ਉੱਤੇ ਮਾਣ ਕਰਨਾ ਚਾਹੀਦਾ। ਮੈਂ ਇੱਕ ਵਾਰੀ ਫਿਰ ਅੱਜ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਇਸ ਮਹਾਨ ਸ਼ਹਾਦਤ ਦੇ ਉੱਤੇ ਔਰ ਮਾਤਾ ਗੁਜਰ ਕੌਰ ਜੀ ਦੀ ਮਹਾਨ ਸ਼ਹਾਦਤ ਦੇ ਉੱਤੇ, ਮਾਤਾ ਗੁਜਰੀ ਜੀ ਦੀ ਮਹਾਨ ਸ਼ਹਾਦਤ ਦੇ ਉੱਤੇ ਮੈਂ ਕੋਟ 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 ਨਮਨ ਕਰਦਾ, ਪ੍ਰਣਾਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।